ਤੁਹਾਡਾ ਫਿਰ ਤੋਂ ਸਵਾਗਤ ਹੈ ਮੇਰੇ ਚੈਨਲ ਤੇ। ਲੂਣਾ ਸ਼ਿਵ ਕੁਮਾਰ ਬਟਾਲਵੀ, ਦੂਜਾ ਅੰਕ, ਪਰਮਾ ਪਾਰਵਤੀ ਤੇ ਪੁਸ਼ਪਾ ਤੇ ਨਾਂ। ਕੱਲ੍ਹ ਦਾ ਦਿਓ ਵੀ ਕੈਸਾ ਦਿਓ ਸੀ, ਕੈਸੀ ਸੀ ਉਸ ਦੀ ਖੁਸ਼ਬੋਈ, ਆਪਣੇ ਆਪ ਗਲੋਈਆਂ ਚੁੰਮਦੀ ਪਰ ਜੋਬਨ ਵਿੱਚ ਨਾਰ ਜਿਉਂ ਕੋਈ। ਰਾਜੇ ਬਰਮਨ ਦੇ ਜਨਮ ਦਿਵਸ ਦਾ ਉਤਸਵ ਸਮਾਪਤ ਹੋਣ ਉਪਰੰਤ ਉਸ ਤੋਂ ਅਗਲੇ ਦਿਨ ਰਾਜਾ ਸਲਵਾਨ ਤੇ ਰਾਜਾ ਬਰਮਨ ਆਪੋ ਆਪ ਆਪੇ ਵਿੱਚ ਬੈਠ ਗੱਲਾਂ ਕਰ ਰਹੇ ਸਨ। ਸਲਵਾਨ, ਕੱਲ੍ਹ ਦਾ ਦਿਓ ਵੀ ਕੈਸਾ ਦਿਓ ਸੀ, ਕੈਸੀ ਸੀ ਉਸ ਦੀ ਖੁਸ਼ਬੋਈ, ਆਪਣੇ ਆਪ ਗਲੋਈਆਂ ਚੁੰਮਦੀ ਪਰ ਜੋਬਨ ਵਿੱਚ ਨਾਰ ਜਿਉਂ ਕੋਈ। ਪਰ ਅੱਜ ਦਾ ਦਿਓ ਕੈਸਾ ਦਿਓ ਹੈ, ਕੈਸੀ ਹੈ ਇਸ ਦੀ ਖੁਸ਼ਬੋਈ, ਰਾਤ ਅਨਿੰਦਾ ਭੋਗਣ ਪਿੱਛੋਂ ਜਿਵੇਂ ਬੈਸਵਾ ਸੁੱਤੀ ਕੋਈ। ਬਰਮਨ, ਹੈ ਹਾਂ ਮਿੱਤਰ, ਕੁਝ ਦਿਓ ਹੁੰਦੇ ਨੇ ਮੱਥੇ ਜਿਨ੍ਹਾਂ ਦਾ ਨਾਂ ਸੂਰਜ ਕੋਈ, ਜੂਨ ਨ ਧੁੱਪੀ ਹੁੰਦਿਆਂ ਵੀ ਪਰ ਕਦੇ ਜਿਨ੍ਹਾਂ ਦੀ ਧੁੱਪ ਨਾ ਮੋਈ, ਉਂਝ ਤਾਂ ਹਰ ਦਿਓ ਮਹਿਕ ਵਿਆਉਣਾ ਕੋਈ ਕੋਈ ਪਰ ਦੇਵੇ ਖੁਸ਼ਬੋਈ, ਜਿਹੜੇ ਦਿਓ ਦਾ ਤਨ ਮਹਿਕੀਲਾ ਸੋਏ ਉਹ ਸਾਡੀ ਉਮਰਾਂ ਹੋਈ, ਹੇ ਰਾਜਨ ਹੇ ਜੋਧੇ ਸੂਰੇ ਪਰ ਐਸੀ ਕਿਹੀ ਬਾਤ ਹੈ ਕੋਈ ਹੋਈ। ਕੱਲ੍ਹ ਦੇ ਦਿਓ ਤੋਂ ਅੱਜ ਦੇ ਦਿਓ ਤੱਕ ਸਹਿ ਜਨਮਾਂ ਦੀ ਦੂਰੀ ਹੋਈ। ਸਲਵਾਨ, ਹੇ ਮੇਰੇ ਮਿੱਤਰ ਮੀਤ ਪਿਆਰੇ, ਹੇ ਚੰਬਿਆਲ ਦੇਸ਼ ਦੇ ਰਾਜੇ, ਸੁੱਤਾ ਸੂਰਜ ਕੌਣ ਜਗਾਵੇ, ਜੇ ਕੋਈ ਕੱਲ੍ਹ ਦਾ ਸੂਰਜ ਮੋੜੇ ਉਹ ਮੇਰੇ ਸਭ ਸੂਰਜ ਖਾਵੇ, ਜਿਉਂ ਜਿਉਂ ਕੋਈ ਸੂਰਜ ਬਣਦਾ ਕੱਚੀ ਅੱਗ ਦੀ ਉਮਰ ਹੰਢਾਵੇ। ਕਿੰਜ ਬੋਲਾਂ ਕੀ ਬੀਤ ਕਰਾਂ ਬਾਤ ਕਰਾਂ ਮੈਂ, ਜੀਵ ਮੇਰੀ ਨੂੰ ਲੱਜਿਆ ਆਵੇ, ਜੇ ਲੱਜਿਆ ਨੂੰ ਅੰਦਰ ਰੱਖਦਾ ਅੰਦਰ ਮੇਰਾ ਧੁੱਖ ਧੁੱਖ ਜਾਵੇ, ਜੇ ਲੱਜਿਆ ਨੂੰ ਬਾਹਰ ਰੱਖਦਾ ਮੇਰਾ ਸੂਰਜ ਮਰਦਾ ਜਾਵੇ, ਮੈਥੋਂ ਧੁੱਪ ਫੜੀ ਨਾ ਜਾਵੇ। ਬਰਮਨ, ਸੁਣ ਸੱਜਣ ਸੁਣ ਮਿੱਤਰ ਜੋਧੇ, ਹਰ ਮੱਥੇ ਵਿੱਚ ਸੂਰਜ ਹੋਵੇ, ਹਰ ਧੁੱਪ ਗਰਭਵਤੀ ਹੈ ਧੁਰ ਤੋਂ, ਉਸ ਦੀ ਕੁੱਖ ਵਿੱਚ ਸਾਇਆ ਰੋਵੇ, ਉਸ ਦੀ ਧੁੱਪ ਕਦੇ ਨਾ ਮਰਦੀ ਜਿੱਦਾਂ ਕੋਈ ਪਰਛਾਵਾਂ ਹੋਵੇ, ਜੇ ਤੇਰੀ ਧੁੱਪ ਦਾ ਜੀਵ ਤੇਰੀ 'ਤੇ ਆਣ ਖਲੋਵੇ ਤਾਂ ਸੰਭਵ ਹੈ ਤੇਰੀ ਧੁੱਪ ਵੀ ਤੇਥੋਂ ਬੇਮੁੱਖ ਕਦੇ ਨਾ ਹੋਵੇ, ਧੁੱਪ ਤਾਂ ਮਰਦੀ ਹੈ ਉਸ ਵੇਲੇ ਜਦ ਕੋਈ ਛਾਂ ਵਿੱਚ ਆਣ ਖਲੋਵੇ ਜਾਂ ਨੈਣਾਂ ਵਿੱਚ ਨੀਂਦਰ ਹੋਵੇ। ਸਲਵਾਨ, ਹਾਂ ਸੱਜਣ ਮੈਨੂੰ ਨੀਂਦ ਆ ਗਈ, ਹਾਂ ਸੱਜਣ ਮੈਂ ਸੌਣਾ ਚਾਹੁੰਦਾ ਦਿਨ ਦੀਵੀ ਪਰ ਸਿਖਰ ਦੁਪਹਿਰੇ ਸੂਰਜ ਕਿਤੇ ਬੁਝਾਉਣਾ ਚਾਹੁੰਦਾ, ਹਾਂ ਹਰ ਦਿਓ ਮੇਰੀ ਨੀਂਦ ਦਾ ਪਿੰਡਾ ਅਗਨੀ ਸਰਪਣੀ ਨੇ ਡੰਗਿਆ ਹੈ, ਹਰ ਦਿਓ ਮੇਰਾ ਪਰ ਅੰਗ ਸ਼ੋਭਾ ਹੋਈ ਗਰਭਵਤੀ ਤੇ ਬਾਕਣ, ਲੱਜਿਆ ਸੰਗ ਭੱਜਿਆ ਲੰਘਿਆ ਹੈ, ਹਰ ਦਿਓ ਮੇਰਾ ਸਮੇਂ ਦੀ ਸੁੱਕੀ ਸੂਲੀ ਉੱਪਰ ਸੁੱਤਕ ਰੁੱਤ ਤੋਂ ਹੀ ਟੰਗਿਆ ਹੈ, ਹਾਂ ਹਾਂ ਸੱਜਣ ਮੈਂ ਕਹਿੰਦਾ ਮੈਂ ਜਗਰਾਤੇ ਦਾ ਬਲ ਲੰਘਿਆ ਹੈ, ਥੱਕ ਟੁੱਟ ਕੇ ਅੱਜ ਜੀਵ ਮੇਰੀ ਨੇ ਨੀਂਦਰ ਦਾ ਇੱਕ ਘੁੱਟ ਮੰਗਿਆ ਹੈ, ਹਾਂ ਸੱਜਣ ਮੈਨੂੰ ਨੀਂਦ ਆ ਗਈ, ਹਾਂ ਸੱਜਣ ਮੈਂ ਸੌਣਾ ਚਾਹੁੰਦਾ, ਹਾਂ ਹਾਂ ਮੈਂ ਹੁਣ ਸੌਣਾ ਚਾਹੁੰਦਾ ਆਪਣੇ ਪਰਛਾਵੇਂ ਦੀ ਛਾਵੇਂ, ਮੇਰੇ ਪਰਛਾਵੇਂ ਤੋਂ ਭਾਵੇਂ ਪੁੱਤਰ ਟਾਵੇਂ ਟਾਵੇਂ ਮੇਰੇ ਪਰਛਾਵੇਂ ਦੀ ਛਾਵੇਂ, ਕੋਈ ਪੰਛੀ ਨਾ ਗਾਵੇ ਮੇਰੇ ਪਰਛਾਵੇਂ ਨੂੰ ਭਾਵੇਂ ਤੂੰ ਵੀ ਅੰਗ ਨਾ ਲਾਵੇਂ, ਪਰ ਮੈਂ ਫਿਰ ਵੀ ਸੌਣਾ ਚਾਹੁੰਦਾ ਆਪਣੀ ਧੁੱਪ ਦੀ ਛਾਵੇਂ, ਹਾਂ ਸੱਜਣ ਸਭ ਆਪਣੀ ਧੁੱਪ ਨੂੰ ਧੁੱਪਿਓਂ ਛਾਵੇਂ ਕਰਦੇ, ਆਪਣੀ ਧੁੱਪ ਦਾ ਆਪਣੇ ਹੱਥੀ ਚੀਰ ਹਰਨ ਹਨ ਕਰਦੇ, ਦਿਓ ਦੇ ਗੱਜ ਉਮਰ ਦਾ ਕੱਪੜਾ ਮਿਣ ਮਿਣ ਸਾਰੇ ਮਰਦੇ, ਸਭੇ ਛਾਂ ਦੇ ਜਾਲ ਵਿਛਾ ਕੇ ਨਿੰਦਰਾਏ ਪਲ ਫੜਦੇ, ਨਿੰਦਰਾਏ ਹਾਂ ਸਾਰੇ ਜੰਮਦੇ ਨਿੰਦਰਾਏ ਹਾਂ ਮਰਦੇ। ਬਰਮਨ, ਠੀਕ ਅਸੀਂ ਹਾਂ ਸਭ ਨਿੰਦਰਾਏ, ਸਭ ਉਨਿੰਦੀ ਜੂਨ ਆਏ, ਅਗਨ ਬਿਰਛ ਲੂੰਜੇ ਬੇਪੁੱਤਰੇ, ਸਭਨਾ ਆਪਣੀ ਨੀਂਦਰ ਖਾਤਰ ਦੇਹਾਂ ਦੀ ਫਲਗਣ ਵਿੱਚ ਲਾਏ ਤੇ ਉਸ ਥੱਲੇ ਪੱਟ ਵਿਛਾਏ, ਫਿਰ ਵੀ ਸਾਨੂੰ ਨੀਂਦ ਨਾ ਆਏ, ਸਾਡੀ ਛਾਂ ਨੂੰ ਸਾਡੀ ਧੁੱਪ ਹੀ ਕਈ ਵਾਰੀ ਅੰਗ ਸੁਹਾਏ, ਪਰ ਮਿੱਤਰ ਹੇ ਮੇਰੇ ਸੱਜਣ ਜੀਵ ਮੇਰੇ ਤੇਰੀ ਕੋਈ ਬਾਤ ਤਾਂ ਪਾਏ, ਬੋਲ ਕਲਹਿਣੇ ਨੀਂਦਰ ਵਾਲੇ ਕਿਉਂ ਤੇਰੇ ਹੋਠਾਂ 'ਤੇ ਆਏ। ਸਲਵਾਨ, ਕੀ ਪਾਵਾਂ ਮੈਂ ਬਾਤ ਪਿਆਰੇ, ਜਿਨ੍ਹਾਂ ਖੂਹਾਂ 'ਤੇ ਪਾਣੀ ਖਾਰੇ ਕਦੇ ਨਾ ਪਨਕਟ ਬੰਨਣ ਵਿਚਾਰੇ। ਬਰਮਨ, ਆਖਿਰ ਐਸਾ ਦੁੱਖ ਵੀ ਕੀ ਹੈ, ਦੁੱਖ ਦਾ ਪੰਛੀ ਉੱਡਣ ਹਾਰੇ, ਅੱਜ ਇਸ ਢਾਰੇ ਕੱਲ੍ਹ ਉਸ ਢਾਰੇ। ਸਲਵਾਨ, ਸੁਣ ਸੱਜਣ ਤਾਂ ਬਾਤ ਸੁਣਾਉਂਦਾ, ਦੁੱਖਾਂ ਵਾਲੀ ਅੱਗ ਜਲਾਉਂਦਾ, ਅੱਗ ਨੂੰ ਆਪਣੀ ਜੀਵ ਛੁਹਾਉਂਦਾ, ਬੀਤ ਗਏ ਨੂੰ
ਬਾਜ ਮਾਰ ਕੇ ਮੋਏ ਸੂਰਜ ਮੁੜਲੇ ਆਉਂਦਾ ਆਪਣੀ ਧੁੱਪ ਦਾ ਨਗਰ ਵਿਖਾਉਂਦਾ ਮੈਂ ਜੋ ਧੁੱਪ ਬਿਹਾਂਜੀ ਰੰਗ ਬਿਹਾਉਣੀ ਸੀ ਅੱਗ ਚੌਂਦਲ ਦੇ ਚੁੱਲ੍ਹੇ ਸੇਕੋ ਊਣੀ ਸੀ ਪੂਰਨ ਦੀ ਮਾਂ ਇੱਛਰਾ ਰੂਪ ਵਿਹੋਣੀ ਸੀ ਅੱਗ ਦੀ ਸੱਪਣੀ ਮੇਰੇ ਘਰ ਸੂਣੀ ਸੀ ਅੱਗ ਦੀ ਸੱਪਣੀ ਜਦ ਵਿਹੜੇ ਵਿੱਚ ਆਣ ਵੜੀ ਲੱਖ ਬਚਾਏ ਆਪਾਂ ਪਰ ਉਹ ਰੋਜ਼ ਲੜੀ ਨਸ਼ਾ ਜਿਹਾ ਨਿੱਤ ਆਇਆ ਪਰ ਨਾ ਬਸ ਬਿਸ ਚੜੀ ਨਾਰ ਮੇਰੇ ਅੰਤਰ ਦੀ ਉਸ ਤੋਂ ਨਹੀਂ ਮਰੀ ਅਣਚਾਇਆ ਵੀ ਡੰਗਾਂ ਦੀ ਪਰ ਪੀੜ ਜਰੀ ਮੇਤੋਂ ਸੁਪਨੇ ਦੀ ਸੁਪਣੀ ਨਾ ਗਈ ਫੜੀ ਮੇਰੇ ਸੁਪਨੇ ਦੀ ਸੱਪਣੀ ਜ਼ਹਿਰੀਲੀ ਸੀ ਉੱਗਦੇ ਦਿਉਂ ਦੇ ਰੰਗਾਂ ਵਾਂਗ ਰੰਗੀਲੀ ਸੀ ਮੱਧ ਦੀ ਭਰੀ ਕਟੋਰੀ ਵਾਂਗ ਨਸ਼ੀਲੀ ਸੀ ਨਿਰੀ ਸੀ ਅੱਗ ਦੀ ਲਾਟ ਬੜੀ ਚਮਕੀਲੀ ਸੀ ਮੈਂ ਚਾਹਿਆ ਸੁਪਨੇ ਦੀ ਸੱਪਣੀ ਮਾਰਦੇ ਹਾਂ ਮੈਂ ਚਾਹਿਆ ਕਿ ਉਸ ਦਾ ਰੂਪ ਵਿਸਾਰਦੇ ਹਾਂ ਸੋਚਾਂ ਵਾਲੀ ਅੱਡੀ ਹੇਠ ਲਤਾੜਦੇ ਹਾਂ ਅੱਗ ਦੀ ਸੱਪਣੀ ਖਾਤਰ ਸੁਪਨਾ ਸਾੜਦੇ ਹਾਂ ਪਰ ਸੁਪਨੇ ਦੀ ਸੱਪਣੀ ਮੇਰੇ ਤੋਂ ਨਹੀਂ ਮਰੀ ਜਿਉਂ ਜਿਉਂ ਮੇ ਮਾਰੇ ਮੰਤਰ ਤਿਉਂ ਤਿਉਂ ਹੋਰ ਲੜੀ ਐਸੇ ਦੁੱਖ ਸੰਗ ਲੜਦੇ ਮੇਰੀ ਧੁੱਪ ਢਲੀ ਕਈ ਵਾਰੀ ਮੈਂ ਚਾਹਿਆ ਰਿਸ਼ਤਾ ਤੋੜਦੇ ਹਾਂ ਅੱਗ ਦੀ ਸੱਪਣੀ ਬਾਬਲ ਦੇ ਘਰ ਮੋੜਦੇ ਹਾਂ ਅਤੇ ਆਪੇ ਨੂੰ ਸੁੰਝਾ ਅਤੇ ਸੰਗ ਜੋੜਦੇ ਹਾਂ ਪਰ ਹਰ ਸੱਪਣੀ ਦਾ ਬਾਬਲ ਨਿਰਦੋਸ਼ਾ ਹੈ ਹਰ ਧੀ ਦਾ ਰੰਗ ਹਰ ਬਾਬਲ ਲਈ ਕੋਸਾ ਹੈ ਹਰ ਧੀ ਹਰ ਬਾਬਲ ਦੀ ਪੱਗ ਦਾ ਟੋਟਾ ਹੈ ਇਸ ਦੇਸ਼ ਦੀ ਹਰ ਧੀ ਦਾ ਮਸਤਕ ਖੋਟਾ ਹੈ ਇਹੋ ਗੱਲ ਕਰਦੀ ਉਮਰਾਂ ਟੁਰੀ ਗਈ ਗੀਟੇ ਵਿਕਣ ਹਨ ਦੀ ਨਦੀਏ ਹੱਠ ਦੀ ਨਦੀਏ ਰੁੜੀ ਗਈ ਹਰ ਇੱਕ ਚਾਹ ਦੀ ਨੁੱਕਰ ਆਖਿਰ ਭੁਰੀ ਗਈ ਜਿੱਤ ਵੱਲ ਮੁੜ ਗਏ ਪਾਣੀ ਉੱਤ ਵੱਲ ਮੁੜੀ ਗਈ ਸੁਪਨੇ ਦੀ ਸੱਪਣੀ ਦਾ ਸੁਪਨਾ ਟੁੱਟ ਗਿਆ ਮੈਥੋਂ ਮੇਰਾ ਬਲਦਾ ਸੂਰਜ ਖੁੱਸ ਗਿਆ ਫੁੱਲ ਮੇਰੇ ਬਾਗਾਂ ਦਾ ਸੂਹਾ ਵੱਸ ਗਿਆ ਮੈਂ ਆਪਣੇ ਹੀ ਪਰਛਾਵੇਂ ਸੰਗ ਰੁੱਸ ਗਿਆ ਮੈਂ ਸੂਰਜ ਸਾਂ ਪਰ ਕਲਖ ਦੀ ਜੂਨ ਹੰਢਾਈ ਅੱਗ ਮੈਂ ਸੂਰਜ ਸਾਂ ਪਰ ਕਲਖ ਦੀ ਜੂਨ ਹੰਢਾਈ ਅੱਗ ਦੀ ਸੱਪਣੀ ਨੂੰ ਪਰ ਦੁੱਖ ਦੀ ਮਹਿਕ ਨਾਈ ਮੈਂ ਵੀ ਵੇਂਦਣ ਦੀ ਉਸੇ ਅੱਗੇ ਬਾਤ ਨਾ ਪਾਈ ਸੌਂ ਰਹੀ ਮੇਰੀ ਚੰਦਨ ਦੇ ਸੰਗ ਦੇ ਚਮਕਾਈ ਮੈਂ ਜਾਗਾ ਉਹ ਨੀਂਦਰ ਆਈ ਰੁੱਖ ਨਵਤਾਰੇ ਨੀਂਦਰ ਦੇ ਨੂੰ ਫੁੱਲ ਆ ਲੱਗਾ ਨੀਂਦਰ ਵਾਲਾ ਰੁੱਖੜਾ ਮੈਨੂੰ ਹਰਿਆ ਲੱਗਿਆ ਅੱਗ ਦੀ ਸੱਪਣੀ ਦੀ ਕੁੱਖੋਂ ਮੈਨੂੰ ਸੂਰਜ ਲੱਭਾ ਨਰੋਲਿਆ ਮੇਰਾ ਜੀਵਨ ਮੈਨੂੰ ਜਵਾਲਾ ਲੱਗਾ ਪਰ ਉਹ ਸੂਰਜ ਮੇਰੇ ਮੱਥੇ ਕਦੇ ਨਾ ਲੱਗਾ 18 ਵਰੇ ਲਈ ਉਹਦੀ ਲੋ ਨੂੰ ਜਿੰਦੜਾ ਵੱਜਾ ਮੇਰਾ ਪੁੱਤਰ ਪੂਰਨ ਮੈਨੂੰ ਕਦੇ ਨਾ ਲੱਭਾ ਮੈਂ ਮੁੜ ਛਾਂ ਦੀ ਜੂਨ ਹੰਢਾਉਣ ਦਾ ਸੋਚਣ ਲੱਗਾ ਨਹੂਆਂ ਦੇ ਸੰਗ ਗਮ ਦੀਆਂ ਕਬਰਾਂ ਖੋਦਣ ਲੱਗਾ ਕਰਮਾਂ ਦੀ ਕਾਲਖ ਨੂੰ ਮਰਮਰ ਭੋਗਣ ਲੱਗਾ ਸੋਚਣ ਲੱਗਾ ਕਿ ਧਰਤੀ 'ਤੇ ਜੂਨ ਹੰਢਾਈ ਅੱਗ ਦੀ ਨਦੀਓ ਜਿਉਂ ਬੁੱਕਾਂ ਥੀ ਪੀਣਾ ਪਾਣੀ ਕੁਝ ਪੀਣਾ ਕੁਝ ਕਿਰ ਜਾਣਾ ਰੁਸ ਵਿਰਲਾ ਤਾਣੀ ਅੰਤਰਪਤੀ ਤੇ ਲੱਜਿਆ ਦੇ ਕਾਲੇ ਕਮਰੇ ਵਿੱਚ ਇੱਕ ਦੂਜੇ ਦੇ ਅੰਗ ਵਲ ਸਕੇ ਅਗਨੀ ਖਾਣੀ ਜਿਉਂ ਸੁਰਾਂ ਦੀ ਫਿਰਦੀ ਢਾਣੀ ਬਰਮਨ ਹਾਂ ਮਿੱਤਰ ਤੂੰ ਸੱਚ ਕਹਿੰਦਾ ਹੈ ਅੱਗ ਵਿਣੇ ਅੱਗ ਦੀ ਉਮਰ ਹੰਢਾਣੀ ਜਿਉਂ ਜੀਵੇ ਮੱਛੀ ਵਿਣ ਪਾਣੀ ਹਰ ਬਾਲਣ ਨੂੰ ਅੱਗ ਬਣਨ ਲਈ ਪੈਂਦੀ ਹੈ ਅਗਨੀ ਖਾਣੀ ਉਂਝ ਤਾਂ ਹਰੇ ਅੱਗੇ ਅੱਗ ਹੁੰਦੀ ਹੈ ਚੁੱਲ੍ਹੇ ਬਲੇ ਜਾਂ ਮੜੀ ਮਸਾਣੀ ਪਰ ਜੋ ਅੱਗ ਨਾਲ ਲੰਬੂ ਬਾਣਦੀ ਉਹ ਅੱਗ ਹੁੰਦੀ ਦਰਦ ਰਝਾਣੀ ਜੇ ਇਸਰਾ ਵੀ ਕੱਚੀ ਅੱਗ ਸੀ ਤਾਂ ਅਸੀਂ ਫੂਕਾਂ ਨਾਲ ਮਘਾਣੀ ਜਾਂ ਉਸ 'ਤੇ ਪਾ ਦਿੰਦਾ ਪਾਣੀ ਹੰਢਾ ਤਾਂ ਹੀ ਘੁਣ ਹੁੰਦੀ ਹੈ ਦੋ ਚਿੱਤੀ ਦੀ ਜੂਨ ਹੰਢਾਣੀ ਉਂਝ ਤਾਂ ਮਿੱਤਰ ਮੀਤ ਪਿਆਰੇ ਹਰ ਕੋਈ ਕੱਚੀ ਅੱਗ ਨੂੰ ਖਾਵੇ ਬਲਦੀ ਅੱਗ ਨੂੰ ਵੀ ਹਰ ਕੋਈ ਕੱਚੀ ਕਹਿ ਕੇ ਉਮਰ ਲੰਘਾਵੇ ਹਰ ਬਲਦੀ ਅੱਗ ਚੁੰਮਣ ਪਿੱਛੋਂ ਕੱਚੀ ਅੱਗ ਦਾ ਰੂਪ ਵਟਾਵੇ ਸੁਪਨੇ ਦੀ ਸੁਪਣੀ ਸੱਪਣੀ ਵੀ ਇੱਕ ਦਿਨ ਅੱਗ ਦੀ ਸੱਪਣੀ ਹੀ ਬਣ ਜਾਵੇ ਸਲਵਾਨ ਸੁਪਨੇ ਅਤੇ ਅੱਗ ਦੀ ਸੱਪਣੀ ਵਿੱਚ ਮੇਰੇ ਮਿੱਤਰ ਅੰਤਰ ਹੁੰਦਾ ਅੱਗ ਦੀ ਸੱਪਣੀ ਸਦਾ ਪਾਲ ਤੂੰ ਉਸ ਦਾ ਹੱਥ ਵਿੱਚ ਮੰਤਰ ਹੁੰਦੇ ਜੇ ਸੁਪਨੇ ਦੀ ਸੱਪਣੀ ਡੰਗੇ ਉਸ ਦਾ ਅੰਤ ਭਿਅੰਕਰ ਹੁੰਦੇ ਅੱਗ ਦੀ ਸੱਪਣੀ ਜੇ ਹੈ ਸਵਾਲਾ ਤਾਂ ਉਹ ਇੱਕ ਵਸਤਰ ਹੁੰਦੇ ਅਗਨ ਸਰਪਣੀ ਜਿਉਂਦਾ ਸੱਚ ਹੈ ਚੇਤਨ ਦੇਹ ਦਾ ਕੰਕਰ ਹੁੰਦਾ ਸੁਪਨ ਸਰਪਣੀ ਝੂਠ ਨਿਰਥਕ ਸੁਪਨੇ ਦਾ ਇੱਕ ਜੰਤਰ ਹੁੰਦਾ ਬਰਮਨ ਸੱਜਣ ਦੋਸਤ ਬਹਾਦਰ ਬੰਦੇ ਸੁਪਨੇ 'ਤੇ ਕੋਈ ਸੱਚ ਕਹਿ ਮੰਗੇ ਸਾਡੀ ਉਮਰਾਂ ਤਾਂ ਲੰਘ ਜਾਏ ਪਰ ਸੁਪਨੇ ਦੀ ਔਂਦ ਨਾ ਲੰਘੇ ਇਹ ਸਾਡਾ ਧੁਰੇ ਅੰਦਰ ਕਿਧਰੇ ਪੁੱਠੇ ਚਮਗਾਦੜਾਂ ਬੱਤ ਟੰਗੇ
काले रुख किस्मता वाले ते फुल खांदे रंग बिरंगे, कोई कोई सुपना कर्मा सेती कदे कदे सच बन के लंघे, किसे किसे चेहरे चो सानू सुपन सरपणी आके डंगे, उसदा डंगिया कुछ ना मंगे, मंगे ताएं ओदी छूह नू मंगे, दिन दीवी जां सोना मंगे पर ना छे ना सोना मिलदा, उम्र साडी धुख धुख लंघे, साडी देह ही साडे साह तो इक दिन नीवी पा के लंघे, साडा सूरज सातों संगे। सलवान, हाँ मित्र तू सच कहिंदा है, हुण तां सूरज ढल चलिया सी, धुप्प दा वालण बल चलिया सी, सुपन सरपणी वाला सुपना हुण मिट्टी विच रल चलिया सी, पर कल सुपना अखी तक के मैनू मुड़ के छल चलिया है, मेरी महक बछुननी रूह ते मुड़ कोई चेतर मल चलिया है। ब्रह्मन, मैं बड़ भागा इस मिट्टी चो, जे तेनू तेरा सुपना लभे केड़ी रूपवंती है ऐसी, मैनू भी कुछ पता तो लगे। सलवान, हाँ मित्र वो किरण जही जो सुत उणींदे नैणा वाली, को लंबे बालों वाली, नीम दासे अंगा वाली, दुधी धोते रंगा वाली, लम्स लम्मी चंदन गेली, भरे जहे नितंबा वाली, मोती बन्ने दंदा वाली, लूणा जिहड़ी कल उत्सव विच चुनी सी जुवती संगा वाली, सुपन सरपणी डंगा वाली। वर्मन, लूणा वाह सुधरती धी सोहनी चंचल कोमल अंगी, पर पिछले जन्मां दा फल है जिवें पछड़ा पर भट्ट अंगी, मदरा दे विच ज्यों जल गंगी, सुधर नार किसे राजे दी संभव ना होवे अरतंगी। सलवान, जे लूणा सुधर दी धी है निर्दोषी दा दोष भी की है। ब्रह्मन, दोष दोष दा उसदे कर्मां दा है जां फिर पिछले जन्मां दा। सलवान, नहीं नहीं कुछ दोष तां ना उसदा, दोष तां साडे भरमां दा है जां फिर साडे धर्मां दा है, धर्म जो सानू ये कहिंदे ने मंदरां दे विच सख संजावे बजावे, पट्टियां दे विच सरदा रखो, पत्थरां अगे धूफ तखावो, पर जे मानव मरदा होवे मरदे मूंह विच बूंद ना पावो, इक दूजे दे लहूआं दे विच अपने अपने हथ डबोवो, आउंदे मानव जोगा रल के खेती रज के कुछ उगावो, तवरीख दी छाती उत्ते रंगां वाले नाग लड़ावो, समयां दे शमशान घाट ते अपनी अपनी मड़ी बनावो, केड़ा धर्म ते केड़ा रंग है संगमरमर दे खुतवे लावो, धर्म तां मेरे मित्र ओह है जो ना लहू दा रंग पछाणे, जो सभना नूं इक कर जाणे, मानव दी पीड़ा नूं समझे मानव दी पीड़ा नूं जाणे, असी तां सज्जण सब सुंदर हाँ, भट्ट अंगे ते सूरज सुहज बहाउणे, वख वख लहूआं दे रंग लै के धर्मां वेड़े करिए टूणे, कर्म बछुने जन्म बहाउणे उत्ते मिठे विच लूणे, कल जो मित्र देहों मरिया सी कि ओह मुड़ के अज मर सकदा, जां जो कल नूं मरना हले किसे भी हले हीले अज मर सकदा है, अज दा देहों तां सज्जण मेरे अज चढ़ सकदा अज मर सकदा, बीते जन्म दे कर्मां दा दोष किसे सिर किंज चढ़ सकदा है, जे जो मरिया सो मर चुका है, जो जिउंदा सो मर जाएगा, या जो जमना भी है हले वह भी सूरज ठर जाएगा, भूत भविख का नाग ना संभव अज दी धुप्प नूं लड़ जाएगा। ब्रह्मण, मन दा धुप्प नूं नाग ना लड़ासी, अज दा दिउं ना उस तों मरसी, पर कर्मां दे नागां अगे कोई मदारी कीकण खड़सी, कर्म तां ऐसे नाग जहरीले जो समयां तों जाण ना कीले, ये जन्मां तक पिछा करदे किसे भी हीले किसे वसीले, असीं जां कुख दी जून हंडांदे ये तां उत्थे भी आ जांदे, असीं जन्माए ये जम पैंदे, ये साडे मत्थे विच रहिंदे, नित साडी किस्मत नूं डंगदे विष घोलदे मौज मनांदे। सलवान, ये तू नहीं तेरा भरम बोलदा, तेरा सीमित धर्म बोलदा। परमन, जो जे ये मेरा भरम बोलदा
ਜਾਂ ਕੋਈ ਸੀਮਤ ਧਰਮ ਬੋਲਦਾ ਤਾਂ ਮੈਂ ਕਹਿੰਦਾ ਤੇਰੇ ਅੰਦਰ ਕਾਮ ਸਮੁੰਦਰ ਪਿਆ ਖੋਲਦਾ, ਸੁਪਨੇ ਦੀ ਸੁਪਨੀ ਦਾ ਕਾਲਾ ਤੇਰੇ ਅੰਦਰ ਜ਼ਹਿਰ ਬੋਲਦਾ। ਸਲਵਾਨਾ, ਨਹੀਂ ਨਹੀਂ ਇਹ ਕਾਮ ਨਹੀਂ ਹੈ ਮੇਰੇ ਅੰਦਰ, ਤਾਂ ਮੇਰੇ ਸੱਜਣ ਕੋਈ ਐਸਾ ਸ਼ੈਤਾਨ ਨਹੀਂ ਹੈ, ਮੇਰੇ ਅੰਦਰ ਤਾਂ ਮੇਰੇ ਮਿੱਤਰ ਸਦਾ ਬਗਾਵਤ ਹੈ ਇੱਕ ਧੁੱਖ ਦੀ। ਕਿਉਂ ਧਰਮ ਦੇ ਨਾਂ 'ਤੇ ਦੁਨੀਆ ਇੱਕ ਦੂਜੇ ਦੇ ਮੂੰਹ 'ਤੇ ਥੁੱਕਦੀ, ਕਿਉਂ ਮਾਨਵ ਨੂੰ ਨਫ਼ਰਤ ਕਰਦੀ ਜੰਮੀ ਮਾਨਵ ਦੀ ਹੀ ਕੁੱਖ ਦੀ, ਭਰਮਾਂ ਵਾਲੇ ਵਿਉਹ ਚੱਕਰ ਤੋਂ ਕਿਉਂ ਕਰ ਇਸ ਦੀ ਜਾਨ ਨਾ ਛੁੱਟਦੀ, ਬਾਕੀ ਸੁਪਨ ਸਰਪਣੀ ਬਾਰੇ ਮੈਂ ਮੇਰੇ ਮਿੱਤਰ ਤਰਲਾ ਪਾਉਂਦਾ, ਮੈਂ ਤਾਂ ਵਰ੍ਹਿਆਂ ਤੋਂ ਮੇਰੇ ਸੱਜਣ ਧੁੱਪ ਛਾਵਾਂ ਦੀ ਜੂਨ ਹੰਢਾਉਂਦਾ, ਜੋ ਮੇਰੀ ਝੋਲੀ ਧੁੱਪ ਨਾ ਪਾਈ ਆਪਣਾ ਸੂਰਜ ਆਪ ਬੁਝਾਉਂਦਾ। ਬਰਮਨ, ਮੇਰੇ ਸੱਜਣ ਇਹ ਕਹਿੰਦੇ ਪੱਟ ਅੰਗੀ ਲਈ ਨਵਾਂ ਨੀਵਾਂ ਪਾਉਂਦੇ ਤਾਂ ਉਸ ਨੂੰ ਅਰਧਾਂਗੀ ਨਾ ਚੁਣ ਮਿਲ ਸਕਦੇ, ਬਾਕੀ ਜੋ ਚਾਹੁੰਦੇ ਪੰਟ ਅੱਗੀ ਤਾਂ ਸੁੱਚਾ ਪਿੰਡਾ ਆ ਜਾਂਦਾ ਹੈ ਜੋ ਤੂੰ ਕਹਿੰਦੇ। ਸਲਵਾਨ, ਨਹੀਂ ਨਹੀਂ ਮੈਂ ਇਹ ਨਹੀਂ ਚਾਹੁੰਦਾ, ਨਾ ਐਸਾ ਮੈਂ ਪਾਪ ਕਮਾਈਏ, ਨਾ ਐਸਾ ਮੈਂ ਪਾਪ ਕਮਾਵਾਂਦਾ, ਮੈਂ ਤਾਂ ਸੁਪਨੇ ਸਰਪਣੀ ਦਾ ਬਸ ਜਨਮ ਜਨਮ ਲਈ ਸਾਥਿਆਂ ਮੰਗਦਾ, ਜਨਮ ਜਨਮ ਲਈ ਸਾਥ ਚਾਹੁੰਦਾ। ਰਾਜੇ, ਬਰਮਨ ਦੀ ਪਤਨੀ ਕੁੰਤ ਕੁਮਾਰੀ ਦਾ ਚ ਪਰਮੇਸ਼ ਕਰਦੀ ਹੈ ਅਤੇ ਬਰਮਨ ਨੂੰ ਸੰਬੋਧਨ ਕਰਦੀ ਹੈ। ਕੁੰਤ, ਨਮਸਕਾਰ ਹੋਏ ਸਵਾਮੀ, ਮੇਰਾ ਵਾਰਾਂ ਉਹਲੇ ਖੜੀ ਖੜੀ ਮੈਂ ਸੁਣ ਚੁੱਕੀ ਵਿਆਖਣ ਬਥੇਰਾ, ਮੇਰਾ ਸਵਾਮੀ ਨੀਰ ਜੇ ਗੰਦਾ ਗੰਗਾ ਤਾਈ ਆ ਮਿਲ ਜਾਵੇ, ਉਹ ਸਾਰਾ ਗੰਗ ਕਹਲਾਵੇ ਪੂਜਣ ਹਾਰਾ ਹੀ ਹੋ ਜਾਵੇ, ਕਿਉਂ ਸੰਭਵ ਨਾ ਜੇਕਰ ਲੂਣਾ ਵੀਰ ਮੇਰੇ 'ਤੇ ਲੜ ਲੱਗ ਜਾਵੇ, ਕਿਉਂ ਕਰ ਮੁੜ ਸੁੰਦਰ ਕਹਲਾਵੇ। ਬਰਮਨ, ਚਿੱਤਰਕ ਸੁਆਂਤ ਬੂੰਦ ਹੀ ਪਾਵੇ, ਉਹ ਤਾਂ ਗੰਗਾ ਕਦੇ ਨਾ ਜਾਵੇ, ਲੱਖ ਪਵਿੱਤਰ ਹੋਵਣ ਪਾਣੀ ਉਹ ਨਾ ਉਸ ਨੂੰ ਜੀਵ ਸੁਹਾਵੇ, ਬੇਸ਼ੱਕ ਕਾਗ ਨੇ ਕਾਲੇ ਹੁੰਦੇ ਪਰ ਕੋਈ ਕੋਇਲ ਨਾ ਕਹਾਵੇ। ਕੁੰਤ, ਬੇਸ਼ੱਕ ਕੋਇਲਾਂ ਕਾਂਗ ਨਾ ਕਾਲੇ ਪਰ ਕੋਇਲਾਂ ਦੇ ਬਚ ਪੱਲੇ ਸੰਭਵ ਹੈ, ਵੀਰੇ ਘਰ ਲੂਣਾ ਮੁੜ ਕੇ ਬੁੰਝਿਆ ਸੂਰਜ ਵਾਲੇ। ਬਰਮਨ, ਮੈਂ ਚਾਹੁੰਦਾ ਸੂਰਜ ਵਲ ਜਾਵੇ ਪਰ ਖੋਰੇ ਕਿਉਂ ਲੱਜਿਆ ਆਵੇ, ਉਹਦੇ ਪਰੂਏ ਕੀ ਆਖਣਗੇ ਇਸ਼ਰਾ ਤਾਈਂ ਜੰਮਣ ਵਾਲੇ, ਡਰਦਾ ਕੋਈ ਹਰਫ ਨਾ ਆਵੇ। ਸਲਵਾਨ, ਹਰਫ ਤੁਸਾਂ ਤੇ ਤਾਂਦੇ ਆਵਦਾ ਜਦ ਸਲਵਾਨ ਵੀ ਮਰ ਜਾਵੇਗਾ। ਬਰਮਨ, ਇਹ ਇਸਰਾ ਸੰਗ ਵੀ ਆਣਿਆ ਹੈ, ਉਹ ਤੇਰੇ ਵਿਹੜੇ ਦੀ ਛਾਂ ਹੈ ਤੇ ਤੇਰੇ ਪੁੱਤਰ ਦੀ ਮਾਂ ਹੈ। ਨਾਰੀ ਜਦ ਇੱਕ ਮਾਂ ਬਣ ਜਾਵੇ, ਨਾਰੀ ਨਹੀਂ ਵੇ ਜੀਵੀ ਗਾਂ ਹੈ। ਕੁੰਤ, ਨਾਰੀ ਨਰ ਦਾ ਉਹ ਗਹਿਣਾ ਹੈ, ਨਰ ਦੇ ਗਲ ਵਿੱਚ ਤਾਂ ਰਹਿਣਾ ਹੈ ਜੇ ਨਰ ਨੂੰ ਉਹ ਉਸ ਮੋਹ ਲੈਣਾ ਹੈ, ਪਰ ਜੇ ਨਰ ਨੂੰ ਮੋਹ ਨਹੀਂ ਸਕਦੀ ਤਾਂ ਉਹ ਨਾਰੀ ਹੋ ਨਹੀਂ ਸਕਦੀ, ਅਗਨ ਸਰਪਣੀ ਹੋ ਸਕਦੀ ਹੈ, ਸੁਪਨ ਸਰਪਣੀ ਹੋ ਨਹੀਂ ਸਕਦੀ, ਇਹਦੇ ਨਾਲੋਂ ਅਗਨ ਸਰਪਣੀ ਚੰਗਾ ਹੈ, ਜੇਕਰ ਮਰ ਜਾਵੇ ਮੁੜ ਨਾਰੀ ਦੀ ਜੂਨ ਨਾ ਆਵੇ। ਬਰਮਨ, ਕੁੰਤੇ ਪਰ ਹਰ ਅਗਨ ਸਰਪਣੀ ਸੁਪਨ ਸਰਪਣੀ ਵੀ ਹੁੰਦੀ, ਜੇ ਇੱਕ ਅੱਖ ਲਈ ਨੇਰਾ ਕੁਝ ਹੈ ਦੂਜੀ ਦੇ ਲਈ ਸੂਝ ਹੈ ਹੁੰਦੀ, ਰੁੱਤੀ ਦੀ ਨੀਂਦਰ ਜੋ ਟੁੱਟਾ ਹਰ ਨਾਰੀ ਸੁਪਨਾ ਹੈ ਹੁੰਦੀ, ਪਰ ਜੇ ਤੁਸੀਂ ਬੜੇ ਇੱਛਕ ਹੋ ਕਹਿੋ ਮੰਤਰੀ ਤਾਈਂ ਜਾ ਕੇ ਬਾਰੂ ਦੇ ਘਰ ਜਾ ਕਹਿ ਆਵੇ ਕਿ ਉਹ ਧੀ ਦਾ ਕਾਜ ਰਚਾਵੇ ਅਤੇ ਮੇਰੇ ਮਿੱਤਰ ਲੜ ਲਾਵੇ ਜੋ ਮੰਗੇ ਬਖਸ਼ਿਸ਼ ਪਾਵੇ। ਸਾਰੇ ਉੱਠ ਕੇ ਚਲੇ ਜਾਂਦੇ ਹਨ। ਜੇ ਤੁਹਾਨੂੰ ਪਸੰਦ ਆਈ ਤਾਂ ਲਾਈਕ ਕਰਿਓ। ਤੀਜਾ ਅੰਗ ਸੀਤਾ ਅਤੇ ਗੀਤਾ ਦੇ ਨਾਂ, ਅਗਲੇ ਭਾਗ ਦੇ ਵਿੱਚ।